सत श्री अकाल जी सारे नू वेलकम बैक टू दी अमनचंद ब्लॉग्स। मैं आ चनप्रीत। मेरा अज का ब्लॉग आ, मैंने लोकेशन का नाम नहीं पता सी कितने चले हाँ, क्योंकि उन्होंने ग्रुप से शेयर की सी, मैं देखा भी नहीं है। मैं तैयार होंगी सी तो बीच पर चले हाँ, पर असी अज किसी तो बीच पर लेके जाने वास्ते मैं बनाई ने नाल मक्की दियाँ रोटियां मूलियां। मैं नहीं पता उन्होंने आँदी है कि नहीं आँदी, पर मैनू आँदी है। मैं चक्कियां ने मक्की दियाँ रोटियां मूलियां वाली, नाल चक्या मक्खन ते नाल लस्सी। तो देखते दे, मैं हैक्टर स्माइली की लेके आंदियां ने, ते उत्थे चलते हैं। तो उत्थे जाके करते हैं कुछ इंपॉर्टेंट गल्लां स्टूडेंट्स वास्ते कि जिहड़े नवे नवे स्टूडेंट आते हैं उन्होंने इत्थे आके की करना चाहिए तो की नहीं करना चाहिए, क्योंकि मैं भी स्टूडेंट आई सी, तां करके मैं हमेशा स्टूडेंट के फेवर में ही गल्लां करूंगी। बना के लेके आई है स्माइली ढोकला, महक बना के लेके आई है पनीर वाले परौंठे, तो ये है साढ़े गोल गप्पे। गैस वॉट हम असं कर लगे गोल गप्पा चैलेंज, एक मिनट के जोड़ा वो गोल गप्पे खाऊगा विनर। साढ़े गोल गप्पे जो चैलेंज है वो प्रिपरेशन चल रही है। गोल प्लेट पहले ही गोल गप्पे घट रखे से, क्योंकि मैंने पता से मेरे तरह खानी होने दोनों के एक मिनट च होया ढाई पांच पांच दोनों ने खाधे, तो इन्हों का टाई ब्रेकर एक मिनट दोबारा स्टार्ट गाइस। सो महक ते स्माइली बोथ आर विनर्स। गोलगप्पा चैलेंज देखा, ठीक है, यह तो सीगा बिल्कुल फन वास्ते। चलो नाल तो असी खा लिया, नाल इत्थे असी इंजॉय कर लिया। तो हुण एक जरूरी गल है ना, स्टूडेंट्स वास्ते जिहड़े इत्थे नवे नवे आते हैं, पहलियां किहड़ियां ऐसियां तीन चीजां ने जिहड़ियां तुहानू नहीं करनियां चाहीदियां, तो यह मेरी रिकमेंडेशन आ। बाकी है ना मर्जी तुहाडी आ, तुसीं करनियां नहीं करनियां, बट जिदा बंदा गलतियां करके सीखदा असीं की गलतियां कीतियां तुहानू दसदा। तीन चीजा जिहड़ियां तुसीं नहीं तुहानू एज अ स्टूडेंट नहीं करनियां चाहीदियां। पहली चीज मैं इत्थे करदी आ वॉलमार्ट ग्रोसरी स्टोर ते कम, ते इत्थे की हुंदा ना कह दिंदे ने कि रिवॉर्ड मास्टर कार्ड बनाओ। मास्टर कार्ड की हुंदा, क्रेडिट कार्ड हुंदा, कदी भी ना बनवायो। उहदे नाल की हुंदा तुहाडा क्रेडिट स्कोर खराब हुंदा। हुण ओह की हुंदा मैं तुहानू अलग वीडियो विच पूरा एक्सप्लेन करूंगी, क्रेडिट स्कोर की हुंदा, किवें ओह आपां इनक्रीज करना है। मतलब इन शॉर्ट कहना मतलब की आ, वॉलमार्ट वाले हो गए, सुपर स्टोर वाले हो गए, थोनू ना बहुत ज्यादा फोर्स करेंगे कि थोनू $40 मिल जाएंगे और थोनू $50 मिल जाएंगे। मेरे वर्गा कोई नवा नवा आंदा, वाओ $40 वाओ फ्रीज,
ਕਹਿੰਦੀ ਆ ਫ੍ਰੀ ਚ ਕੁਛ ਨੀ ਕਰਨਾ ਬਸ ਤੁਸੀਂ ਸਾਨੂੰ ਆਪਣੀ ਆਈ ਡੀ ਦੇ ਦੋ ਉਹ ਆਈ ਡੀ ਤੁਸੀਂ ਆਪਣੀ ਕਦੀ ਵੀ ਨਾ ਦਿਓ ਉਹ ਤੁਹਾਡਾ ਕ੍ਰੈਡਿਟ ਕਾਰਡ ਅਪਲਾਈ ਕਰਾਉਂਦੇ ਨੇ ਜੋ ਕਿ ਆਪਾਂ ਨੇ ਨਹੀਂ ਕਰਨਾ ਹੁਣ ਅਸੀਂ ਗੱਲ ਕਰਾਂਗੇ ਸੈਕਿੰਡ ਥਿੰਗ ਜੋ ਸਾਨੂੰ ਨਹੀਂ ਕਰਨੀ ਚਾਹੀਦੀ ਇੱਥੇ ਆ ਕੇ ਅਸੀਂ ਜਦੋਂ ਇੱਥੇ ਨਵੇਂ ਆਉਂਦੇ ਆ ਸਾਨੂੰ ਜੀ ਆਈ ਸੀ ਮਿਲਦੀ ਆ $2000 ਸਭ ਤੋਂ ਪਹਿਲਾਂ ਮਿਲਦੇ ਆ ਸੋ ਜੋ ਨਵੇਂ ਸਟੂਡੈਂਟ ਆਉਂਦੇ ਆ ਉਹ ਕੀ ਕਰਦੇ ਆ ਕੇ ਪਹਿਲਾਂ ਸ਼ਾਪਿੰਗ ਕਰ ਲੈਂਦੇ ਆ ਬਹੁਤ ਸਾਰੀ ਜਾਂ ਆਪਣਾ ਜੋ ਹੈ ਫੋਨਸ ਵਗੈਰਾ ਤੇ ਸਪੈਂਡ ਕਰ ਦਿੰਦੇ ਆ ਸੋ ਇਦਾਂ ਕਦੀ ਵੀ ਨਹੀਂ ਕਰਨਾ ਚਾਹੀਦਾ ਉਹੀ ਮਨੀ ਜਿਹੜੀ ਆ ਸਾਡੀ ਕੱਲ ਨੂੰ ਫੀਸ ਦੇਣ ਚ ਕੰਮ ਆਉਂਦੀ ਆ ਜਿੱਦਾਂ ਕਿ ਹੁਣ ਦੇਖ ਲਓ ਮਹਿਕ ਵਿਚਾਰੀ ਸਾਡੀ ਸਟੂਡੈਂਟ ਹੈ ਨੇ ਹਲ ਤੱਕ ਫੋਨ ਨਹੀਂ ਲਿਆ ਤੁਸੀਂ ਕਹਿੰਦੇ ਸੀਗੇ ਫੋਨ ਲੈ ਲਓ ਇਹ ਜਦੋਂ ਵਰਕ ਪਰਮਿਟ ਤੇ ਆ ਜੂਗੀ ਇਹ ਪੱਕਾ ਲਊਗੀ ਕਿਉਂਕਿ ਐਜ਼ ਅ ਸਟੂਡੈਂਟ ਬਹੁਤ ਔਖਾ ਹੁੰਦਾ ਫੋਨ ਲੈਣਾ ਯਾ ਐਂਡ ਗਾਈਸ ਥਰਡ ਥਿੰਗ ਦੈਟ ਯੂ ਡੋਨਟ ਡੂ ਦੈਟ ਇਜ਼ ਮੋਸਟ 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 ਇੰਪੋਰਟੈਂਟ ਡੋਂਟ ਰਿਸਪੋਂਸ ਟੂ ਦਾ ਸਪੈਮ ਕੋਲਸ ਗਾਈਜ਼ ਬਹੁਤ ਜ਼ਿਆਦਾ ਇੱਥੇ ਹੁੰਦਾ ਆ ਕਹਿ ਦਿੰਦੇ ਨੇ ਕਿ ਤੁਹਾਡਾ ਅਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਤੋਂ ਬੋਲਦੇ ਹਾਂ ਜਾਂ ਅਸੀਂ ਕੈਨੇਡਾ ਬਾਰਡਰ ਸਰਵਿਸਿਸ ਤੋਂ ਬੋਲਦੇ ਹਾਂ ਤੁਸੀਂ ਇੰਨੇ ਪੈਸੇ 500 ਇੱਥੇ ਜਾ ਕੇ ਕਰਵਾਓ ਐਂਡ ਵਨ ਮੋਰ ਥਿੰਗ ਕਿ ਤੁਹਾਨੂੰ ਬਿਟਕੋਇਨਸ ਬਾਏ ਕਰਨ ਲਈ ਵੀ ਕਹਿਣਗੇ ਇਹ ਮੇਰੇ ਰੀਸੈਂਟਲੀ ਮੇਰੇ ਨਾਲ ਵੀ ਹੈਪਨ ਹੋਇਆ ਸੀ ਇਹ ਸੇਮ ਇੰਸੀਡੈਂਟ ਉਹਨਾਂ ਨੇ ਇਸ ਟਾਈਮ ਮੈਨੂੰ ਸਪੈਮ ਕਾਲ ਕਰਤੀ ਮੈਂ ਜੋਬ 'ਤੇ ਸੀ ਅਤੇ ਉਦੋਂ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਜੀ ਤੁਹਾਡਾ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਏਗਾ ਠੀਕ ਹੈ ਕਹਿੰਦੇ ਜਾਂ ਤਾਂ ਤੁਹਾਨੂੰ ਕਿ ਜੇਲ੍ਹ ਹੋ ਜਾਏਗੀ ਤੁਹਾਨੂੰ ਅਤੇ ਜਾਂ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਏਗਾ ਚਲੋ ਮੈਂ ਥੋੜ੍ਹੀ ਨਰਵਸ ਤਾਂ ਮੈਂ ਵੀ ਹੋ ਗਈ ਸੀ ਓਬਵੀਅਸਲੀ ਕਿਉਂਕਿ ਮੈਂ ਵੀ ਰੀਸੈਂਟਲੀ ਆਪਣਾ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਸੀ ਅਤੇ ਮੈਨੂੰ ਵੀ ਸੀ ਕਿ ਯਾਰ ਮੇਰੇ ਕੋਈ ਚੀਜ਼ ਸਕਿੱਪ ਨਾ ਹੋ ਗਈ ਹੋਏ ਬਟ ਆਫਟਰ ਦੈਟ ਮੈਂ ਕੀ ਕੀਤਾ ਕਿ ਮੈਂ ਗਿਲਫਰਡ ਮੋਲ ਪਹੁੰਚੀ ਉੱਥੇ ਆਣ ਕੇ ਉਸ ਪਰਸਨ ਨੇ ਜਿਹੜਾ ਸੀ ਨਾ ਉਹਨੇ ਮੇਰਾ ਸਾਰਾ ਫੋਨ ਕਾਲਸ ਮੇਰੀ ਲੋਕੇਸ਼ਨ ਸਭ ਕੁਝ ਉਹਨੇ ਹੈਂਗ ਕਰ ਚੁੱਕਿਆ ਹੋਇਆ ਸੀ ਉਹ ਮੇਰੀ ਹਰ ਚੀਜ਼ ਨੂੰ ਟਰੇਸ ਕਰ ਰਿਹਾ ਸੀ ਮੈਂ ਕਿੱਥੇ ਪਹੁੰਚੀ ਹੋਈ ਹਾਂ ਮੈਂ ਕਿਸ ਲੋਕੇਸ਼ਨ 'ਤੇ ਹੈਗੀ ਹਾਂ ਐਂਡ ਸੈਕਿੰਡ ਥਿੰਗ ਉਹਨੇ ਵੀ ਕਹੀ ਸੀ ਕਿ ਤੂੰ ਆਪਣੀ ਕਾਲ ਡਿਸਕਨੈਕਟ ਨਹੀਂ ਕਰਨੀ ਸੋ ਮੈਂ ਬਹੁਤ ਨਰਵਸ ਹੋ ਚੁੱਕੀ ਹੋਈ ਸੀ ਕਿ ਮੈਂ ਕਾਲ ਕਰਾਂ ਅਤੇ ਕਰਾਂ ਕਿਹਨੂੰ ਮੈਂ ਗਿਲਫਰਡ ਮੋਲ ਪਹੁੰਚੀ ਉੱਥੇ ਜਾ ਕੇ ਇੰਡੀਅਨਜ਼ ਹੀ ਸੀ ਲੜਕੀਆਂ ਜਿਹੜੀਆਂ ਫੂਡ ਕੋਰਟ 'ਚ ਬੈਠੀਆਂ ਸੀ ਮੈਂ ਉਹਨਾਂ ਦੀ ਹੈਲਪ ਲਈ ਉਹਨਾਂ ਦੇ ਫੋਨ ਤੋਂ ਮੈਂ ਪੁਲਿਸ ਨੂੰ ਕਾਲ ਕੀਤੀ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਯੂ ਆਰ ਔਨ ਦਾ ਸੇਫ ਸਾਈਡ ਤੁਹਾਨੂੰ ਕੋਈ ਸਿੰਗਲ ਪੈਨ ਨਹੀਂ ਉਹਨਾਂ ਦੇ ਉੱਪਰ ਸਪੈਂਡ ਕਰਨ ਦੀ ਜ਼ਰੂਰਤ ਨਹੀਂ ਹੈ ਸੋ ਗਾਈਜ਼ ਡੋਂਟ ਬੀ ਨਰਵਸ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ ਐਂਡ ਇਮੀਡੀਏਟਲੀ ਤੁਸੀਂ ਪੁਲਿਸ ਨੂੰ ਕੰਟੈਕਟ ਕਰ ਸਕਦੇ ਹੋ ਇੱਥੇ ਉਹਦੀ ਜਿਹੜੀ ਪੁਲਿਸ ਹੈ ਬਹੁਤ ਜ਼ਿਆਦਾ ਕੋਆਪਰੇਟਿਵ ਹੈ ਸੋ ਗਾਈਜ਼ ਇਹ ਸੀ ਸਾਡਾ ਅੱਜ ਦਾ ਡੋਂਟਸ ਕਿ ਤੁਸੀਂ ਇੱਥੇ ਆ ਕੇ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਠੀਕ ਹੈ ਇਹਨਾਂ ਡਰਿਓ ਕਿ ਤੁਹਾਨੂੰ ਡਿਪੋਰਟ ਕਰ ਦੇਣਗੇ ਕੋਈ ਨਹੀਂ ਕੱਢਦਾ ਕੈਨੇਡਾ ਸਾਡਾ ਅੱਜ ਦਾ ਵਿਚਾਰ ਸੀ ਅਸੀਂ ਗਾਈਸ ਅਗਰ ਤੁਹਾਡੇ ਡਾਕੂਮੈਂਟਸ ਸਾਰੇ ਕੁਝ ਕੰਪਲੀਟ ਨੇ ਤੁਸੀਂ ਇੱਥੇ ਲੀਗਲੀ ਰਹਿ ਰਹੇ ਜੋ ਕੋਈ ਤੁਸੀਂ ਇਲੀਗਲ ਕੰਮ ਨਹੀਂ ਕੀਤਾ ਹੋਇਆ ਤੁਹਾਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ ਇਲੀਗਲ ਕੰਮ ਨਹੀਂ ਕੀਤਾ ਜਿਵੇਂ ਕਿ ਕੈਸ਼ ਤੇ ਕੰਮ ਹੁਣ ਆਪਾਂ ਗੱਲ ਕਰਾਂਗੇ ਡੂਜ਼ੀ ਕਿ ਇੰਡੀਆ ਤੋਂ ਜੋ ਤੁਸੀਂ ਨਵੇਂ ਨਵੇਂ ਆਉਂਦੇ ਹੋ ਕਿਹੜੀਆਂ ਚੀਜ਼ਾਂ ਤੁਹਾਨੂੰ ਤਿੰਨ ਕਰਨੀਆਂ ਚਾਹੀਦੀਆਂ ਨੇ ਫਸਟ ਵਨ ਇਜ਼ ਕਿ ਨਾ ਤੁਸੀਂ ਜਦੋਂ ਵੀ ਆਪਣੀ ਫੀਸ ਪੇ ਕਰਦੇ ਹੋ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ ਦੀ ਚੈੱਕ ਕਰਿਓ ਉਹ ਫੀਸ ਦੀਆਂ ਡਿਟੇਲਸ ਤੁਹਾਡੇ ਕੰਪਸ ਕਾਰਡ ਦੇ ਨਾਲ ਚਾਰਜਿਸ ਉਹਦੇ ਵਿੱਚ ਇਨਕਲੂਡ ਹੁੰਦੇ ਨੇ ਤਾਂ ਤੁਸੀਂ ਇੱਥੇ ਆ ਕੇ ਕੰਮ ਕੀ ਕਰਨਾ ਜਿਹੜਾ ਕੰਪਸ ਕਾਰਡ ਹੈ ਨਾ ਤੁਸੀਂ ਉਹਨੂੰ ਆਪਣੇ ਅਕਾਊਂਟ ਦੇ ਨਾਲ ਲਿੰਕ ਕਰਨਾ ਅਤੇ ਕਿਉਂਕਿ ਆਲਰੇਡੀ ਤੁਸੀਂ ਪੇ ਕੀਤੇ ਹੋਏ ਨੇ ਦੁਬਾਰਾ ਪੇ ਨਾ ਕਰਿਓ ਬਸ ਵੈਂਡਿੰਗ ਮਸ਼ੀਨ 'ਤੇ ਜਾ ਕੇ ਸਿਰਫ ਕਾਰਡ ਦਾ ਹੀ ਪੇ ਕਰਨਾ ਉਹ ਕਿੱਦਾਂ ਕਰਨਾ ਤੁਸੀਂ ਕੰਪਸ ਕਾਰਡ ਕਿੱਥੋਂ ਕਢਾਉਣਾ ਉਹ ਤੁਸੀਂ ਮੇਰੀ ਪਹਿਲੀ ਵੀਡੀਓ ਦੇਖ ਸਕਦੇ ਹੋ ਓਕੇ ਸੋ ਸੈਕਿੰਡ ਚੀਜ਼ ਜੋ ਅਸੀਂ ਕਰਨੀ ਆ ਇੰਡੀਆ ਤੋਂ ਅਸੀਂ ਲਾਇਸੈਂਸ ਬਣਵਾ ਕੇ ਲੈ ਕੇ ਆਉਣਾ ਬਿਕੋਜ਼ ਮੈਂ ਬਣਵਾਇਆ ਨਹੀਂ ਸੀ ਸੋ ਇੱਥੇ ਆ ਕੇ ਸਾਨੂੰ ਪਹਿਲਾਂ ਨੌਲੇਜ ਟੈਸਟ ਦੇਣਾ ਪੈਂਦਾ ਫਿਰ ਰੋਡ ਟੈਸਟ ਲਈ 1 ਈਅਰ ਤੋਂ ਵੀ ਜ਼ਿਆਦਾ ਕਈ ਵਾਰ ਲੱਗ ਜਾਂਦਾ ਉਹ ਬੁੱਕ ਕਰਦੇ ਕਰਦੇ ਡੇਟ ਹੀ ਨਹੀਂ ਮਿਲਦੀ ਸੋ ਇੰਡੀਆ ਤੋਂ ਜ਼ਰੂਰ ਥਰਡ ਪੁਆਇੰਟ ਹੈ ਕਿ ਤੁਸੀਂ ਆਪਣਾ MSP ਕਾਰਡ ਡੈਫੀਨੇਟਲੀ ਬਣਾਉਣਾ ਆ ਮੋਸਟਲੀ ਯੂਨੀਵਰਸਿਟੀ ਕਾਲਜਿਸ ਦੇ ਵਿੱਚ ਤੁਹਾਡੀ ਫੀਸ 'ਚ ਇਨਕਲੂਡ ਹੁੰਦਾ ਆ ਲਾਈਕ ਸਾਡੀ ਯੂਨੀਵਰਸਿਟੀ ਸੀ ਜਿਸ ਤਰ੍ਹਾਂ ਕੈਪੀਲੈਨੋ ਯੂਨੀਵਰਸਿਟੀ ਸੋ ਉਹਨਾਂ ਨੇ ਸਾਨੂੰ 3 ਮੰਥਸ ਦਾ ਗਾਰਡਵੇ ਇੰਸ਼ੋਰੈਂਸ ਦਿੱਤੀ ਹੋਈ ਸੀ ਬਟ ਆਫਟਰ ਦੈਟ ਅਸੀਂ MSP ਕਾਰਡ ਜਿਹੜਾ ਸੀ ਉਹ ਅਪਲਾਈ ਕੀਤਾ ਸੀ MSP ਕਾਰਡ ਹੁੰਦਾ ਗਾ ਇਸ ਕਿ ਜਦੋਂ ਵੀ ਇਨ ਫਿਊਚਰ ਲਾਈਕ ਤੁਹਾਨੂੰ ਕੋਈ ਹੈਲਥ ਇਸ਼ੂਜ਼ ਆਉਂਦੇ ਨੇ ਸੋ ਜਦੋਂ ਵੀ ਤੁਸੀਂ ਕਲੀਨਿਕ ਜਾਂ ਡਾਕਟਰ ਕੋਲ ਵਿਜ਼ਿਟ ਕਰਦੇ ਹੋ ਤਾਂ ਤੁਹਾਡਾ MSP ਦੇ ਵਿੱਚ ਕਵਰ ਹੋ ਜਾਂਦਾ ਆ ਤੁਹਾਨੂੰ ਅਲੱਗ ਤੋਂ ਪੇ ਕਰਨ ਦੀ ਜ਼ਰੂਰਤ ਨਹੀਂ ਹੈ ਸੋ ਗਾਈਜ਼ ਡੈਫੀਨੇਟਲੀ ਆਪਣਾ ਹੈਲਥ ਕਾਰਡ ਜ਼ਰੂਰ ਅਪਲਾਈ ਕਰਿਓ ਜਦੋਂ ਵੀ ਤੁਸੀਂ ਕੈਨੇਡਾ ਆਉਂਦੇ ਹੋ ਥੈਂਕ ਯੂ ਸੋ ਕੀ ਨੋਟਸ ਕੀ ਆ ਤੁਹਾਡੇ ਕੀ ਤੁਸੀਂ ਇੱਕ ਤਾਂ ਆਪਣਾ ਕੰਪਸ ਕਾਰਡ ਲਿੰਕ ਕਰਨਾ ਠੀਕ ਆ ਆਪਣੇ ਅਕਾਊਂਟ ਦੇ ਨਾਲ ਅਤੇ ਦੂਜਾ ਕੀ ਕਰਨਾ ਤੁਸੀਂ MSP ਜ਼ਰੂਰ ਅਪਲਾਈ ਕਰਨੀ ਹੈ ਕਈ ਸਟੂਡੈਂਟਸ ਕੀ ਨੇ MSP ਨਹੀਂ ਕਰਦੇ ਹੈਗੇ ਉਹ ਅਪਲਾਈ ਕਹਿੰਦੇ ਨੇ ਕਿ ਚੱਲ ਅਸੀਂ ਕਿਹੜਾ ਬਿਮਾਰ ਹੋਣਾ ਇਨ ਕੇਸ ਰੱਬ ਨਾ ਕਰੇ ਕੋਈ ਐਮਰਜੈਂਸੀ ਪੈ ਜਾਂਦੀ ਆ ਤਾਂ ਬਹੁਤ ਇੱਥੇ ਡਾਕਟਰਾਂ ਦੇ ਪੈਸੇ ਲੱਗਦੇ ਨੇ ਅਸੀਂ 90 ਡਾਲਰ ਫੀਸ ਇੱਕ ਵਾਰੀ ਡਾਕਟਰ ਦੀ ਦੇਖਣ ਦੀ ਹੁੰਦੀ ਹੈ ਦੂਜੀ ਗੱਲ ਕੀ ਆ ਕਿ ਤੁਸੀਂ ਆਪਣਾ ਇੰਡੀਆ ਤੋਂ ਲਾਇਸੈਂਸ ਬਣਵਾ ਕੇ ਆਇਓ ਅਗਰ ਤੁਹਾਡਾ ਇੰਡੀਆ ਤੋਂ ਲਾਇਸੈਂਸ ਨਹੀਂ ਹੈਗਾ ਕਿ ਤੁਹਾਡਾ ਏਜ ਨਹੀਂ ਹੈਗੀ ਕਿ ਤੁਸੀਂ ਨਹੀਂ ਬਣਾ ਸਕਦੇ ਤਾਂ ਇੱਥੇ ਜਿੱਦਾਂ ਹੀ ਤੁਸੀਂ ਆਉਂਦੇ ਹੋ ਉਦੋਂ ਹੀ ਆਪਣਾ ਤੁਸੀਂ ਨੌਲੇਜ ਟੈਸਟ ਦਿਓ ਨੌਲੇਜ ਟੈਸਟ ਤੋਂ ਬਾਅਦ ਸਾਲ ਦੀ ਵੇਟਿੰਗ ਹੁੰਦੀ ਹੈ ਦੈਨ ਜਾ ਕੇ ਤੁਸੀਂ ਰੋਡ ਟੈਸਟ ਦੇ ਸਕਦੇ ਹੋ ਕਲਾਸ 7 ਮਿਲਦਾ ਤੁਹਾਨੂੰ ਤਾਂ ਬੈਟਰ ਆ ਅਗਰ ਹੋ ਸਕਦਾ ਇੰਡੀਆ 'ਚ ਬਣਵਾ ਕੇ ਆਇਓ ਇਹ ਨਾ ਸੋਚਿਓ ਕਿ 2 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੁੰਦਾ
ਜ਼ਰੂਰ ਚਾਹੀਦਾ ਬਟ ਅਗਰ ਤੁਸੀਂ ਉਹ ਫੋਰ ਐਗਜ਼ਾਮਪਲ ਇੰਡੀਆ ਤੋਂ ਬਣਵਾਇਆ ਉਦੋਂ ਸਾਲ ਬਾਅਦ ਤੁਸੀਂ ਇੱਥੇ ਆ ਗਏ, ਦੋ ਸਾਲ ਨਹੀਂ ਪੂਰੇ ਹੋਏ, ਸਾਲ ਇੱਥੇ ਜਦੋਂ ਪੂਰਾ ਹੋ ਗਿਆ ਨਾ ਤਾਂ ਵੀ ਉਹ ਐਕਸਪੀਰੀਅੰਸ ਤੁਹਾਡਾ ਕਾਊਂਟ ਹੋਊਗਾ। ਇਸ ਕਰਕੇ ਗਲਤੀ ਨਾ ਕਰਿਓ ਕਿ ਤੁਸੀਂ ਆਪਣਾ ਲਾਇਸੈਂਸ ਨਹੀਂ ਬਣਵਾ ਕੇ ਆਏ। ਵੈਸੇ ਅਸੀਂ ਇੱਥੇ ਗਾਹ ਬਹੁਤ ਪਾ ਕੇ ਬੈਠੇ ਹਾਂ, ਮੱਕੀ ਦੀਆਂ ਰੋਟੀਆਂ ਨਾਲ ਕਲੀਨ ਵੀ ਕਰ ਦੇਈਦਾ ਆ, ਲੱਸੀ, ਅਚਾਰ। ਸਾਡਾ ਵਿਚਾਰਾ ਮੱਖਣ ਪਿਘਲ ਚੁੱਕਾ ਹੈ ਪਰ ਅਸੀਂ ਕੋਈ ਨਹੀਂ, ਅਸੀਂ ਸਾਰ ਲੈਣਾ। ਇਹ ਆ ਮਹਿਕ ਦੇ ਬਣਾਏ ਹੋਏ ਪਨੀਰ ਦੇ ਪਰੌਂਠੇ। ਬੈਠ ਚੁੱਕੇ ਹੋਏ ਨਾ ਕਿਡਸ, ਕਿਡਸ ਦੇ ਸਵਿੰਗਸ ਅੱਜ ਡੈਫੀਨੇਟਲੀ ਤੋੜ ਕੇ ਜਾਣਗੇ। ਓ ਮਾਈ ਗੋਡ, ਕਰਦੇ ਹਾਂ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਆ ਕੇ ਤੁਹਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ। ਐਨੀ ਕਮੈਂਟਸ ਗਾਇਸ, ਇਸ ਵਾਰੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਪਲੀਜ਼। ਪਲੀਜ਼ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ। ਜੇ ਕਿਸੇ ਨੇ ਮੈਨੂੰ ਫੋਨ ਲੈ ਕੇ ਦੇਣਾ ਉਹ ਵੀ ਲੈ ਦਿਓ ਯਾਰ। ਮੈਂ ਕੋਲ ਨਾ ਹੁਣ ਐਕਚੁਅਲ 'ਚ ਪੈਸੇ ਨਹੀਂ ਗਏ ਨਾ, ਰੀਸੈਂਟਲੀ ਫੀਸ ਪੇ ਕਰਤੀ ਹੋਈ ਮੈਂ ਇਸ ਲਈ। ਮੈਂ ਕਿੰਨੀ ਫੀਸ ਪੇ ਕੀਤੀ? 9,000।